ਹਾਂਜੀ, ਆਪਾਂ ਗੱਲ ਕਰ ਰਹੇ ਸੀ, ਕਈ ਵਾਰੀ ਕਰਦੇ ਹਾਂ ਇੱਥੇ ਸਮੇਂ-ਸਮੇਂ 'ਤੇ ਖੇਤੀਬਾੜੀ ਦੀ ਅਮਰੀਕਾ ਦੇ ਵਿੱਚ ਕਿਵੇਂ ਹੁੰਦੀ ਹੈ। ਤੁਹਾਨੂੰ ਅੱਜ ਦਿਖਾਵਾਂਗੇ ਆਪਾਂ ਕਿ ਇੱਥੇ ਟਮਾਟਰ ਦੀ ਫਸਲ ਆ ਜਿਹੜੀ ਕਿਵੇਂ ਪਿਕ ਕਰਦੇ ਆ। ਇਸ ਤੋਂ ਪਹਿਲਾਂ ਮਸ਼ੀਨਾਂ ਦੇ ਉੱਤੇ ਕਈ ਬੰਦੇ ਕਈ ਦਿਨ ਲੱਗੇ ਰਹਿੰਦੇ ਸੀ, ਬਹੁਤ ਸਲੋ ਚੱਲਦੀਆਂ ਸੀਗੀਆਂ। ਜਿਸ ਤਰ੍ਹਾਂ ਟਮਾਟਰ ਹਰੇ ਪੈਕ ਕਰਨੇ, ਮਿੱਟੀ ਕੱਢਣੀ, 10-10 ਬੰਦੇ ਸਾਈਡਾਂ 'ਤੇ ਖੜ੍ਹੇ ਹੁੰਦੇ ਸੀ। ਪਰ ਯੁੱਗ ਬਦਲ ਗਿਆ, ਕੰਪਿਊਟਰਾਈਜ਼ਡ ਹੋ ਗਿਆ, ਨਵੀਂ ਟੈਕਨੋਲੋਜੀ ਆ ਗਈ ਅਤੇ ਹੁਣ ਇਕੱਲੀ ਮਸ਼ੀਨ ਇਕੱਲਾ ਬੰਦਾ ਚਲਾ ਕੇ ਬੜੀ ਸਪੀਡ ਦੇ ਨਾਲ ਟਮਾਟਰ ਪੜਦਾ ਜੀ। ਸੋ ਦਿਖਾਉਂਦੇ ਤੁਹਾਨੂੰ ਕਿਵੇਂ ਹਾਰਵੈਸਟਿੰਗ ਹੁੰਦੀ ਹੈ ਟਮਾਟੋ ਦੀ। ਅਤੇ ਲੈ ਚੱਲਦੇ ਹਾਂ, ਮੈਨੂੰ ਦਿਓ ਥੋੜ੍ਹਾ ਚਾਂਸ ਬਦਲੀਏ ਕੱਪੜੇ, ਕਿਉਂਕਿ ਧੁੱਪ ਬਹੁਤ ਆ ਬਾਹਰ ਜਿਸ ਤਰ੍ਹਾਂ ਤੁਹਾਨੂੰ ਦਿਖ ਰਹੇ ਹੋ। ਅਤੇ ਆਹ ਦੇਖੋ ਕਿੰਨੀ ਧੁੱਪ ਆ, ਅਤੇ ਆਪਾਂ ਲੈਂਦੇ ਹਾਂ ਹੁਣ ਹੈਡ 'ਤੇ ਬਦਲਦੇ ਹਾਂ ਕੱਪੜੇ ਖੱਤੇ ਵਾਲੇ। ਦੇਖਦੇ ਹਾਂ ਮਸ਼ੀਨ ਜੀ, ਆਜੋ ਲੈ ਚੱਲੀਏ ਤੁਹਾਨੂੰ ਅਤੇ ਗੱਲਬਾਤ ਕਰਾਉਂਦੇ ਹਾਂ ਉੱਥੇ ਟੇਕਰ ਕਰਨ ਵਾਲੇ ਸਾਡੇ ਵੀਰ ਅਵਤਾਰ ਗਰੇਵਾਲ ਦੇ ਨਾਲ। ਅਤੇ ਮਿਲਦੇ ਹਾਂ ਜੀ ਆਜੋ ਹੁਣ ਖੇਤ ਦੇ ਵਿੱਚ। ਠੀਕ ਹੈ ਜੀ। ਹਾਂਜੀ, ਅੱਜ ਗਰਮੀ ਕਾਫੀ ਆ। ਆਪਾਂ ਦਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਕਿ ਅਮਰੀਕਾ ਦੀ ਖੇਤੀ ਦੇ ਵਿੱਚ ਕਿਵੇਂ ਫਸਲ ਹੁੰਦੀ ਆ। ਥੋੜ੍ਹਾ ਜਿਹਾ ਮਾਹੌਲ ਵੀ ਟੋਪੀ ਲੈ ਕੇ ਗਰਮੀ ਕਰਕੇ ਐਂ ਰੱਖਣਾ ਪੈਣਾ। ਕਿ ਅੱਜ ਦਿਖਾਵਾਂਗੇ ਟਮਾਟਿਆਂ ਬਾਰੇ। ਆਪਾਂ ਗੱਲਬਾਤ ਕਰਾਂਗੇ ਨਵੀਂ ਖੇਤੀਬਾੜੀ ਦੀ ਗੱਲ, ਜਿਸ ਤਰ੍ਹਾਂ ਖੇਤੀਬਾੜੀ ਦੇ ਮਾਹਰ ਪ੍ਰਬੰਧਕ ਸਾਡੇ ਵੀਰ ਅਵਤਾਰ ਗਰੇਵਾਲ ਨਾਲ ਗੱਲ ਕਰਵਾਵਾਂਗੇ। ਇਹਨਾਂ ਨੇ ਕਾਫੀ ਜ਼ਿਆਦਾ ਖੇਤੀ ਦੇ ਵਿੱਚ ਮਾਹਰਤਾ ਹਾਸਲ ਕੀਤੀ ਹੈ। ਕਈ ਤਰ੍ਹਾਂ ਦੀ ਖੇਤੀ ਕਰਦੇ ਆ, ਵੈਜੀਟੇਬਲ ਜਾਂ ਹੋਰ ਕ੍ਰੌਪ, ਜਿਹਦੇ ਵਿੱਚ ਆਪਾਂ ਤੁਹਾਨੂੰ ਲਸਣ ਬਾਰੇ ਦੱਸਿਆ, ਕਪਾਹ ਬਾਰੇ ਦੱਸਿਆ। ਅਤੇ ਅੱਜ ਇਹਨਾਂ ਦੀ ਫਾਰਮ ਦੇ ਵਿੱਚ ਹੋ ਰਹੀ ਆ ਹਾਰਵੈਸਟਿੰਗ ਆਪਣੇ ਟਮਾਟਿਆਂ ਦੀ, ਉਹਦੇ ਨਾਲ ਦਿਖਾਉਂਦੇ ਹਾਂ। ਅਤੇ ਨਾਲ ਪਹਿਲਾਂ ਗੱਲ ਕਰੀਏ। ਹਾਂਜੀ, ਟਮਾਟਿਆਂ ਬਾਰੇ ਵੀਰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਹਿਲੇ ਦਿਨ ਜੋ ਟਮਾਟਿਆਂ ਦੀ ਹਾਰਵੈਸਟ ਸ਼ੁਰੂ ਕੀਤੀ ਆ, ਅੱਜ ਟਮਾਟੇ ਪਿਕ ਕਰਨੇ ਸ਼ੁਰੂ ਕੀਤੇ ਆ। ਅਤੇ ਇਹ ਬਹੁਤ ਵਧੀਆ ਫਸਲ ਹੈ ਜੀ। ਨਾਲੇ ਇਹ ਸਿੱਧੀ ਹੁਣ ਕੈਨਰੀ ਦੇ ਵਿੱਚ ਜਾਂਦੀ ਆ। ਹੁਣ ਦੇਖੋ, ਹੁਣ ਸਾਹਮਣੇ ਤੁਸੀਂ ਦੇਖ ਹੀ ਲਈ ਮਸ਼ੀਨ ਪਿਕ ਕਰਦੀ ਆ। ਅਤੇ ਬਹੁਤ ਵਧੀਆ ਟਮਾਟਿਆਂ ਦੀ ਫਸਲ ਅਸੀਂ ਇੱਥੇ ਕਰਦੇ ਹਾਂ। ਦੇਖੋ, ਜਿਸ ਤਰ੍ਹਾਂ ਇਹਨੇ ਦੱਸਿਆ ਕਿ ਟਮਾਟਰ ਦੀ ਫਸਲ ਤੁਹਾਨੂੰ ਨਾਲ ਦਿਖਾ ਵੀ ਰਹੇ ਹਾਂ ਕਿ ਟਮਾਟਰ ਮਸ਼ੀਨ ਕਿੰਨੇ ਬੰਦੇ ਦਾ ਕੰਮ ਨਾਲ ਦੀ ਨਾਲ ਟਰੱਕ ਭਰੀ ਜਾ ਰਹੀ ਆ। ਅਤੇ ਵੱਡੀ ਗੱਲ ਇਹ ਹੈ ਕਿ ਵਧੀਆ ਅਤੇ ਘਟੀਆ ਦੀ ਵੀ ਛਾਂਟੀ ਲੱਗਦੀ ਆ, ਕੱਚੀ ਅਤੇ ਪੱਕਾ। ਜਿਹੜਾ ਕੱਚਾ ਟਮਾਟਰ ਨਹੀਂ ਕੰਮ ਦਾ, ਮਸ਼ੀਨ ਉਹਨੂੰ ਕੱਢ ਕੇ ਬਾਹਰ ਰੱਖੀ ਜਾ ਰਹੀ ਆ ਆਟੋਮੈਟਿਕ। ਕੋਈ ਜ਼ਮਾਨਾ ਸੀਗਾ ਕਹਿੰਦੇ 20 ਬੰਦੇ ਵੀ ਮਸ਼ੀਨਾਂ ਦੇ ਆਲੇ ਦੁਆਲੇ ਖੜ੍ਹਦੇ ਹੁੰਦੇ ਸੀਗੇ। ਹਾਂਜੀ, ਬਹੁਤ ਵਿਚਾਰੀਆਂ ਜੋ ਔਰਤਾਂ ਸੀ ਕੰਮ ਕਰਦੀਆਂ ਸੀ, ਉਹ ਫਿਰ ਹੱਥਾਂ ਦੇ ਵਿੱਚ ਗਲੱਬ ਪਾ ਕੇ ਹਰੇ ਟਮਾਟੇ ਉਹਨਾਂ ਨੂੰ ਬਾਹਰ ਸਿੱਟਣੇ ਪੈਂਦੇ ਜਾਂ ਕੋਈ ਡਲੀ ਆ ਗਈ, ਆਪਣੇ ਮਿੱਟੀ ਦੀ ਰੋੜਾ ਆ ਗਿਆ, ਉਹ ਬਾਹਰ ਸਿੱਟਦੀਆਂ ਸੀ। ਹੁਣ ਤਾਂ ਸਾਰੀ ਮਸ਼ੀਨ ਦੇ ਉੱਤੇ ਕੰਪਿਊਟਰ ਹੈ, ਇੱਕ ਡਰਾਈਵਰ ਆ ਅਤੇ ਇੱਕ ਜਿਹੜਾ ਟਰੈਕਟਰ ਵਾਲਾ ਜਿਹੜਾ ਟਰੇਲਰ ਨਾਲ ਲਈ ਜਾਂਦਾ ਉਹ ਡਰਾਈਵਰ ਆ। ਹਾਂਜੀ, ਉਹਦੀ ਇਹ ਬਹੁਤ ਇੱਕ ਲੇਬਰ ਦੀ ਵੀ ਬਹੁਤ ਇਹਦੇ ਵਿੱਚ ਬਚਤ ਹੈ ਜੀ। ਲੇਬਰ ਦੀ ਬੇਸ਼ੱਕ ਮੈਂ ਕਹਿੰਦਾ ਬਚਤ ਆ, ਪਰ ਸਾਡੇ ਵਰਗੇ ਜਿਹਨਾਂ ਕੰਮ ਕਰਨ ਲਈ ਕਾਫੀ ਔਖਾ। ਅਨਪਲਾਈਮੈਂਟ ਇਹਨਾਂ ਮਸ਼ੀਨਾਂ ਕਰਕੇ ਕਾਫੀ ਜ਼ਿਆਦਾ ਵਧੀਆ। ਮਸ਼ੀਨਰੀ ਯੁੱਗ ਆ ਗਿਆ। ਆਹ ਦੇਖ ਰਹੇ ਹੋ ਤੁਸੀਂ ਬੈਕ ਦੇ ਵਿੱਚ ਮਸ਼ੀਨ ਚੱਲੀ ਜਾ ਰਹੀ ਹੈ, ਜਿੱਥੇ ਕਦੇ ਅੱਜ ਤੋਂ ਥੋੜ੍ਹੇ ਸਾਲ ਪਹਿਲਾਂ ਹੀ ਸਿਰਫ 20 ਬੰਦੇ ਮੈਂ ਕਹਿੰਦਾ ਕੰਮ ਕਰਦੇ ਹੁੰਦੇ ਸੀ। ਕਹਿੰਦੇ ਵੀ ਆਲੇ ਦੁਆਲੇ ਲਾਈਨਾਂ ਬਣਾ ਕੇ ਖੜ੍ਹੇ ਹੁੰਦੇ, ਹਰੇ ਟਮਾਟੇ ਪਿਕ ਕਰਨੇ, ਖਰਾਬ ਟਮਾਟੇ ਪਿਕ ਕਰਨੇ, ਮਿੱਟੀ ਕੱਢਣੀ। ਹੁਣ ਉਹ ਇਕੱਲੀ ਮਸ਼ੀਨ ਅੱਜ ਨਵੀਂ ਟੈਕਨੋਲੋਜੀ ਦੀ ਚੱਲ ਰਹੀ ਹੈ, ਜਿਹਦੇ ਵਿੱਚ ਕੋਈ ਬੰਦਾ ਨਹੀਂ ਹਰੇ ਟਮਾਟੇ, ਮਿੱਟੀ ਦੇ ਰੋਡ ਜਾਂ ਖਰਾਬ ਟਮਾਟੇ ਬਾਹਰ ਕੱਢ ਕੇ ਰੱਖ ਰਹੀ ਹੈ ਕਿ ਸਾਫ਼ ਟਮਾਟੇ ਜਾ ਰਹੇ। ਕੰਪਿਊਟਰਾਈਜ਼ ਹੋ ਗਿਆ, ਟੈਕਨੋਲੋਜੀ ਵੱਧ ਗਈ, ਪਰ ਬੇਰੁਜ਼ਗਾਰੀ ਵੀ ਇਹਦੇ ਨਾਲ ਕਾਫੀ ਜ਼ਿਆਦਾ ਵਧੀ ਹੈ। ਤੁਹਾਡਾ ਕੰਮ ਸੌਖਾ ਹੋ ਗਿਆ, ਕੰਪਨੀਆਂ ਨੂੰ ਸੌਖਾ ਹੋ ਗਿਆ, ਪਰ ਬੰਦੇ ਬੇਰੁਜ਼ਗਾਰ ਹੋ ਗਏ ਮਸ਼ੀਨਾਂ ਕਰਕੇ ਕਾਫੀ। ਹੋਰ ਜੇ ਅੱਗੇ ਤਾਂ ਬਹੁਤ ਲੇਬਰ ਦੇ ਅਤੇ ਬੰਦੇ ਨਹੀਂ ਸੀ ਲੱਭਦੇ ਹੁੰਦੇ ਕੰਮ ਕਰਨ ਨੂੰ, ਅਤੇ ਹੁਣ ਵਿਚਾਰੇ ਬਹੁਤ ਲੋਕ ਨੇ ਜਿਹੜੇ ਹੁਣ ਕੰਮ ਪੁੱਛਣ ਆਉਂਦੇ ਆ। ਅਤੇ ਇਹ ਤਾਂ ਹੁਣ ਕੰਪਨੀ ਦੀ ਮਸ਼ੀਨ ਆ, ਜਿਨ੍ਹਾਂ ਨੇ ਫੈਕਟਰੀ ਆ ਅਤੇ ਮੋਰਨਿੰਗ ਸਟਾਰ ਵਾਲੇ, ਅਤੇ ਉਹ ਸਿੱਧਾ ਇਹਨਾਂ ਨੇ ਕਾਂਟਰੈਕਟ ਕੀਤਾ, ਉਹੀ ਬੀਜ ਕੇ ਜਾਂਦੇ ਆ ਆਪਣੇ ਟਮੈਟੋ, ਉਹੀ ਲੈ ਕੇ ਜਾਂਦੇ ਆ। ਅਤੇ ਚਲੋ ਹੁਣ ਠੀਕ ਆ, ਹੁਣ ਟਮੈਟੋ ਨਿਕਲਦੇ ਬਹੁਤ ਆ ਜੀ। ਇਹ ਹੁਣ ਐਵਰੇਜ ਏਕੜ ਦੀ 70 ਟਨ ਨਿਕਲਦੇ ਆ। ਅਤੇ ਜਾਣੀ ਥੋੜ੍ਹੀ ਜਿਹੀ ਜੇ ਕਈ ਵਾਰੀ ਜ਼ਿਆਦਾ ਨਿਕਲੇ ਹੁੰਦੇ, ਜਾਣੀ 60 ਤੋਂ ਉੱਤੇ ਟਨ, 60 ਟਨ ਤੋਂ ਉੱਤੇ ਨਿਕਲਣ ਗਿਆ ਖੇਤ ਦੇ ਵਿੱਚੋਂ।
ਆਹ ਦਿਖਾ ਰਿਹਾ ਜੀ ਹੁਣ ਆਪਣੇ ਟਮਾਟੇ ਦਾ ਫਰੂਟ ਤੇ ਟਮਾਟੇ ਦਾ ਸਾਈਜ਼ ਬੜੇ ਵਧੀਆ। ਟਮਾਟੇ ਬਹੁਤ ਵਧੀਆ ਜੀ ਇਹ, ਤੇ ਵਧੀਆ ਇਹਦੇ ਨੇ ਤਾਂ ਕੈਚਅਪ ਆਪਣੇ ਜੋ ਸਾਰਾ ਕੁਝ ਇਹ ਤਾਂ ਆਪਣੇ ਫੈਕਟਰੀ 'ਚ ਹੀ ਜਾਂਦੇ ਆ, ਤੇ ਖਾਣ ਨੂੰ ਵੀ ਬਹੁਤ ਮਿੱਠੇ ਟਮਾਟੋ ਆਏ, ਫਰੈਸ਼ ਆ ਜੀ ਇਹ। ਆਪਾਂ ਜਦੋਂ ਖਾ ਲਓ ਤਾਂ ਬਹੁਤ ਮਿੱਠੇ ਟਮਾਟੋ ਆਏ, ਤੇ ਘਰ ਦੇ ਵਿੱਚ ਸਾਰਾ ਕੁਝ ਵਰਤਣ ਨੂੰ ਵਿੱਚ ਇਹ। ਤੇ ਆਹ ਦੇਖੋ ਜੀ ਫਲ ਕਿੰਨਾ ਲੱਗਿਆ, ਮੈਂ ਕਿਹਾ ਭਰੇ ਪਿਆ ਜੀ ਕੁਛ ਇੰਨਾ ਫਲ, ਲੋੜਿਆਂ ਦਾ ਫਲ। ਵੈਸੇ ਇਸ ਤਰ੍ਹਾਂ ਦੱਸਿਆ ਕਿ ਟਮਾਟੇ ਕਾਫੀ ਵਧੀਆ ਮਿੱਠੇ ਆ। ਅਵਤਾਰ ਸਿੰਘ ਨੇ ਦੇਖਦੇ ਆਪਾਂ ਪੈਕ ਕਰਕੇ ਟਮਾਟੇ ਕਿਹੋ ਜਿਹੇ ਆ ਜੀ। ਲੋਹਾ ਟਮਾਟਾ ਲੈ ਕੇ ਆਂਦਾ, ਛੋਟਾ ਲੱਭਿਆ, ਆਪਾਂ ਟੇਸਟ ਵੀ ਕਰਾਂਗੇ। ਬਾਕੀ ਟਮਾਟੇ ਟੇਸਟੀ ਆ, ਗੁੱਡ ਆ। ਤੇ ਨਾਲ ਇਹਨਾਂ ਦਾ ਸਰਵਿਸ ਸਟਾਕ ਕੋਈ ਪ੍ਰੋਬਲਮ ਆਉਂਦੀ ਆ ਮਸ਼ੀਨ ਦੇ ਵਿੱਚ ਤਾਂ ਉਹ ਵੀ ਦਿੱਤਾ ਹੋਇਆ। ਥੋੜੇ ਕਹਿ ਲਓ ਵੀ 2-3 ਬੰਦੇ ਆ। ਕਈ ਵਾਰੀ ਮੈਂ ਸੋਚਦਾ ਹੁੰਦਾ ਕਿ ਇੰਡੀਆ ਦੇ ਵਿੱਚ ਆਪਣੇ ਸਾਡੇ ਹੁੰਦੇ ਆ ਉੱਥੇ ਝੋਨੇ ਦਾ ਕੰਮ ਕਰਦੇ, ਹਾਰਵੈਸਟਿੰਗ ਦਾ। ਉੱਥੇ ਤਕਰੀਬਨ ਕੰਬਾਈਨ ਚੱਲੀ 2000 ਏਕੜ ਜਿਹਨੇ ਵੰਡੇ ਉਹਦੇ 50 ਬੰਦੇ ਖੜੇ ਹੁੰਦੇ ਸੀਗੇ। ਕੰਮ ਨਾਲੋਂ ਪਾਰਟੀ ਜ਼ਿਆਦਾ ਵੱਡੀ ਹੋ ਜਾਂਦੀ ਸੀਗੀ। ¿Cómo salen los tomates para crear aquí más o menos? Y todo. 70 toneladas. Oh, esto sí va a estar 70. Sí. ਇਹ ਕਹਿੰਦਾ ਵੀ ਇਹ ਖੱਤੇ ਚੋਂ 70 ਟਨ ਨਿਕਲਣਗੇ ਏਕੜ ਦੇ, ਤੇ como las máquinas puro automática? ਹਾਂਜੀ, ਮਸ਼ੀਨ ਨਾਲ ਕਹਿੰਦਾ ਆਟੋਮੈਟਿਕ ਆ ਮਸ਼ੀਨ ਇਹ, ਕੋਈ no ocupa gente, una solo chofer. ਅਜੇ ਕਹਿੰਦਾ ਵੀ ਕੋਈ ਡਰਾਈਵਰ ਦੀ ਇਹਦੇ ਤੇ ਲੋੜ ਆ, ਤੇ 2 ਬਸ ਕੋਈ ਬੰਦਿਆਂ ਦੀ ਹੋਰ ਲੋੜ ਨਹੀਂ, ਸਾਰਾ ਕੰਪਿਊਟਰਾਈਜ਼ ਹੈਗਾ ਆ, ਤੇ ਬਹੁਤ ਵਧੀਆ ਕੰਮ ਕਰਦਾ। ਉਹ ਕਿਹੜੇ ਤੁਸੀਂ ਨਾਲ ਕੋ ਮਾਸ ਮੀਗੋ ਓਕੇ ਓਕੇ, ਥੈਂਕ ਯੂ। ਹਾਂਜੀ ਚਲ ਠੀਕ ਆ। ਹਾਂਜੀ, ਜਿਸ ਤਰ੍ਹਾਂ ਦੱਸਿਆ ਕਿ ਬਹੁਤ ਵਧੀਆ। ਹੁਣ ਤੁਸੀਂ ਦੇਖ ਹੀ ਲਿਆ, ਟਮਾਟਰ ਵੀ ਮੈਂ ਅੱਧਾ ਖਾ ਲਿਆ, ਕਾਫੀ ਮਿੱਠਾ ਸੀਗਾ। ਤੁਸੀਂ ਵੀ ਖਾਣੇ ਟਮਾਟੇ, ਆਓ ਕਦੇ ਤੁਹਾਡਾ ਫੀਲਡ ਟ੍ਰਿਪ ਕਰਾਈਏ ਇਹਨਾਂ ਨੂੰ ਕਹਿ ਕੇ। ਵੈਸੇ ਤਕਰੀਬਨ 700-800 ਏਕੜ ਇੱਥੇ ਲੱਗਿਆ ਹੋਇਆ ਕੰਪਨੀ ਦਾ ਟਮਾਟਿਆਂ ਦਾ। ਲਓ ਜੀ, ਆ ਟਰੱਕ ਭਰ ਕੇ ਭੇਜਤਾ, ਤੇ ਹੁਣ ਨਵਾਂ ਟਰੈਕਟਰ ਜਾ ਰਿਹਾ ਲੋਡ ਹੋਣ ਦੇ ਲਈ। ਤੇ ਇਸ ਤਰ੍ਹਾਂ ਤਾਂ ਇਹਨਾਂ ਦਾ ਟਰਾਂਸਪੋਰਟ ਦਾ ਕੰਮ ਵੀ ਚੱਲਦਾ ਨਾਲ। ਉਹ ਇੱਕ ਦੂਰ ਦਿਖਾਉਣਾ ਤਾਂ ਟਰੱਕ ਭਰਿਆ ਖੜਾ ਤੇ ਲੋਡ ਕਰਕੇ ਜਾਈ ਜਾ ਰਹੇ ਆ। ਹਾਂਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆ ਫੀਲਡ ਕਾਫੀ 700-800 ਏਕੜ ਹੈਗਾ, ਪਹਾੜਾਂ ਦੀਆਂ ਵਾਦੀਆਂ ਦੇ ਵਿੱਚ ਆ ਬਿਲਕੁਲ। ਤੇ ਮਸ਼ੀਨ ਚੱਲ ਰਹੀ ਹੈ, ਤੇ ਨਾਲ ਜੋ ਹਾਰਵੈਸਟਿੰਗ ਕੀਤੇ ਹੋਏ ਟਮਾਟਰ ਉਹ ਟ੍ਰੇਲਰ ਦੇ ਵਿੱਚ ਪਾਏ ਜਾ ਰਿਹਾ ਤਾਂ ਜੋ ਉਹਨੂੰ ਸ਼ਿਪ ਕੀਤਾ ਜਾ ਸਕੇ। ਨਾਲ ਕੰਟੀਨਿਊ ਇਹ ਸਾਰਾ ਕੰਮ ਚੱਲ ਰਿਹਾ ਬੜੀ ਸਪੀਡ ਦੇ ਨਾਲ, ਬਹੁਤ ਵਧੀਆ ਪ੍ਰੋਸੈਸ ਚੱਲ ਰਿਹਾ। ਇਸੇ ਤਰ੍ਹਾਂ ਮਸ਼ੀਨ ਦੇ ਵਿੱਚ ਇੱਕ ਛਾਂਟੀ ਦਾ ਵੀ ਸਿਸਟਮ ਆ ਕਿ ਹਰੇ ਟਮਾਟੇ ਅਲੱਗ ਕੱਢ ਕੇ ਬਾਹਰ ਸੁੱਟ ਦਿੰਦੀ ਹੈ, ਜਾਂ ਟਰੈਸ਼ ਕੱਢ ਕੇ ਬਾਹਰ ਸੁੱਟ ਦਿੰਦੀ ਹੈ। ਸਿਰਫ ਚੰਗੇ ਵਧੀਆ ਟਮਾਟੇ ਹੀ ਪਿਕ ਕਰਦੀ ਹੈ। ਸਾਰੀ ਕੰਪਿਊਟਰ ਲੱਗੇ ਹੋਏ ਨੇ, ਕਲੈਕਟ ਕਰਦੇ ਆ ਵਧੀਆ ਟਮਾਟੇ, ਤੇ ਜੋ ਖਰਾਬ ਨੇ ਉਹਨਾਂ ਨੂੰ ਬਾਹਰ ਕੱਢ ਦਿੰਦੀ ਹੈ। ਜਿਸ ਤਰ੍ਹਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਛਾਂਟੀ ਕਰਦੀ ਹੈ। ਇਹਦੇ ਵਿੱਚ 2 ਕੰਪਿਊਟਰ ਸਿਸਟਮ ਲੱਗੇ ਹੋਏ ਸਾਈਡਾਂ ਦੇ ਉੱਤੇ, ਦੋਨੋਂ ਪਾਸਿਆਂ ਤੋਂ ਵਧੀਆ ਟਮਾਟਰ ਪਿਕ ਕਰਦੀ ਹੈ। ਜਿਸ ਤਰ੍ਹਾਂ ਟਮਾਟੇ ਆ ਰਹੇ ਨੇ, ਟਰੈਸ਼ ਇਸ ਨੂੰ ਬਾਹਰ ਕੱਢਿਆ ਜਾ ਰਿਹਾ, ਜਾਂ ਇਸ ਦੇ ਨਾਲ ਹਰੇ ਟਮਾਟਰ ਨੂੰ ਬਾਹਰ ਕੱਢੇ ਜਾ ਰਹੇ ਆ। ਡਿਵਾਈਡ ਕਰਕੇ ਦੋਨਾਂ ਪਾਸਿਆਂ ਤੋਂ ਜਦੋਂ ਬਾਹਰ ਨਿਕਲਦੇ ਟਮਾਟੇ ਤੇ ਕੰਪਿਊਟਰ ਵਿੱਚ ਚਲੇ ਜਾ ਰਹੇ ਆ ਬੱਚਿਆਂ ਦੇ, ਤੇ ਇੱਥੋਂ ਇਹ ਛਾਂਟੀ ਹੋ ਕੇ ਹਰੇ ਟਮਾਟੇ ਬਾਹਰ ਨਿਕਲ ਜਾਣਗੇ। ਜੋ ਨਹੀਂ ਫੈਕਟਰੀ ਲੈਂਦੀ, ਸਿਰਫ ਪੱਕੇ ਹੋਏ ਤੇ ਲਾਲ ਟਮਾਟੇ ਹੀ ਲੈ ਕੇ ਜਾਣਗੇ। ਤੁਸੀਂ ਦੇਖ ਰਹੇ ਹੋ ਕੰਪਿਊਟਰ ਵਿੱਚ ਜਾ ਰਹੇ ਆ, ਉਸ ਤੋਂ ਬਾਅਦ ਛਾਂਟੀ ਹੋ ਕੇ ਤਕਰੀਬਨ ਲਾਲ ਟਮਾਟੇ ਆ ਰਹੇ ਜੋ ਥੋੜ੍ਹੇ ਹਰੇ ਰਹਿ ਜਾਂਦੇ ਹਨ, ਦੂਜੀ ਕੰਪਿਊਟਰ ਵਿੱਚ ਫਿਰ ਛਾਂਟੀ ਕੀਤਾ ਜਾਂਦਾ। ਇਸ ਤੋਂ ਬਾਅਦ ਹੀ ਟਰੱਕ ਤੇ ਲੋਡ ਕੀਤਾ ਜਾਂਦਾ ਤਾਂ ਜੋ ਵਧੀਆ ਪ੍ਰੋਡਕਟ ਹੋ ਸਕੇ, ਵਧੀਆ ਕੁਆਲਿਟੀ ਮਿਲ ਸਕੇ। ਕਨਾਲੋਜੀ ਇੰਨੀ ਹਾਈ ਹੈ ਕਿ ਤੁਸੀਂ ਦੇਖੋਗੇ ਚੱਟੇ ਪੱਟੇ ਹਰੇ ਟਮਾਟਰ ਬਾਹਰ ਕੱਢ ਕੇ ਮਸ਼ੀਨ ਮਾਰਦੀ ਹੈ। ਇੰਨੀ ਜਲਦ ਤਾਂ ਬੰਦਾ ਵੀ ਨਹੀਂ ਕਰਦਾ, ਤੇ ਸਪੀਡ ਨਾਲ ਚੱਲ ਰਹੀ। ਤੇ ਇੱਕ ਬੰਦਾ ਬੜੇ ਆਰਾਮ ਨਾਲ ਮਸ਼ੀਨ ਨੂੰ ਚਲਾ ਰਿਹਾ, ਦੂਜਾ ਟਰੈਕਟਰ ਨੂੰ, ਵਧੀਆ ਸਮੂਥ ਕਾਰੋਬਾਰ ਚੱਲ ਰਿਹਾ। ਖੇਤੀਬਾੜੀ ਦਾ ਇੱਕ ਬਹੁਤ ਵਧੀਆ ਜ਼ਰੀਆ, ਤੇ ਇੱਕੋ ਵਾਰੀ ਸਾਰੇ ਟਮਾਟਰ ਪੈਕ ਕਰ ਲਏ ਜਾਂਦੇ ਆ।
ਤੇ ਇਸ ਤੋਂ ਬਾਅਦ ਆ ਦੇਖ ਰਹੇ ਹੋ ਤੁਸੀਂ ਕਿੰਨੇ ਟ੍ਰੇਲਰ ਭਰ ਕੇ ਖੜੇ ਕੀਤੇ ਹੋਏ ਨੇ, ਜਿਨ੍ਹਾਂ ਦੇ ਵਿੱਚ ਆਲਰੇਡੀ ਤੋੜ ਚੁੱਕੇ ਆ ਟਮਾਟੇ ਨੂੰ। ਤੇ ਇਸ ਤੋਂ ਬਾਅਦ ਸ਼ਿਪਿੰਗ ਦਾ ਹੋ ਜਾਂਦਾ, ਜੋ ਕੰਪਨੀ ਦੁਆਰਾ ਭੇਜੀ ਗਈ ਟਰੱਕ ਆਪਣੀ ਫੈਕਟਰੀ ਦੇ ਵਿੱਚ ਲੈ ਕੇ ਜਾਂਦੇ ਆ, ਸਾਰੀ ਪ੍ਰੋਡਕਟ ਸ਼ਿਪ ਕੀਤੀ ਜਾਂਦੀ ਆ। ਇਸ ਤੋਂ ਬਾਅਦ ਸ਼ਿਪ ਕੀਤੀ ਗਈ ਸਾਰੀ ਪ੍ਰੋਡਕਟ ਤੋਂ ਟਮਾਟੋ ਕੈਚਅਪ, ਟਮਾਟੋ ਸੌਸ ਜਾਂ ਹੋਰ ਜਿੰਨੀਆਂ ਵੀ ਟਮਾਟਰ ਦੇ ਨਾਲ ਬਣਨ ਵਾਲੀਆਂ ਚੀਜ਼ਾਂ ਨੇ ਸਾਰੀਆਂ ਬਣਾਈਆਂ ਜਾਂਦੀਆਂ ਨੇ ਵੱਖ-ਵੱਖ ਫਲੇਵਰ ਲਾ ਕੇ, ਤੇ ਅਸੀਂ ਘਰਾਂ ਦੇ ਵਿੱਚ ਉਸ ਪ੍ਰੋਡਕਟ ਨੂੰ ਇੰਜੋਏ ਕਰਦੇ ਹਾਂ। ਇੱਕ ਬਹੁਤ ਵਧੀਆ ਸਾਧਨ ਜੀ। ਤੇ ਆਪਾਂ ਹੁਣ ਸ਼ਿਪ ਕਰ ਰਹੇ ਹਾਂ ਬਿਲਕੁਲ ਜੀ। ਉਸ ਤੋਂ ਬਾਅਦ ਫਿਰ ਕਦੇ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆਵਾਂਗੇ, ਵਧੀਆ ਗੱਲਬਾਤ ਲੈ ਕੇ ਆਵਾਂਗੇ। ਤੁਹਾਨੂੰ ਕਿਹੋ ਜਿਹੀ ਲੱਗੀ ਇਹ ਵੀਡੀਓ ਖੇਤੀਬਾੜੀ ਬਾਰੇ ਜ਼ਰੂਰ ਆਪਣੇ ਸੁਝਾਅ ਲਿਖਿਆ ਕਰੋ ਜੀ। ਮਿਲਾਂਗੇ ਫਿਰ ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਗੱਲਬਾਤ ਦੇ ਨਾਲ। ਟਮਾਟਿਆਂ ਦਾ ਮੈਂ ਵਿਜ਼ਿਟ ਕਰਨ ਆਇਆ ਸੀਗਾ, ਮੈਂ ਦੇਖ ਕੇ ਆਈਏ, ਇੱਕ ਸ਼ੌਂਕ ਆ ਪੰਜਾਬ ਤੋਂ ਆਇਆ ਕਿ ਇਹੋ ਜਿਹੀ ਇੱਥੋਂ ਦੀ ਖੇਤੀਬਾੜੀ ਦੇਖੀਏ, ਇੱਥੋਂ ਦਾ ਮਾਹੌਲ ਦੇਖੀਏ। ਇਸ ਤਰ੍ਹਾਂ ਕੋਈ ਹੋਰ ਨਵੀਂ ਗੱਲ ਕਦੇ ਫਿਰ ਤੁਹਾਡੇ ਕੋਲ ਲੈ ਕੇ ਆਵਾਂਗੇ, ਨਵੇਂ ਲੋਕਾਂ ਨੂੰ। ਹਾਂ, ਮਾਫੀ ਚਾਹੂੰਗਾ ਕਿ ਦੋਸਤ ਮੇਰੇ ਕਹਿੰਦੇ ਕਿ ਅੱਜ ਪੱਗ ਨਹੀਂ ਬੰਨ੍ਹੀ, ਕਿਉਂਕਿ ਖੇਤ 'ਚ ਆਏ ਆ, ਇੱਥੇ ਧੁੱਪ ਕਾਫੀ ਸੀਗੀ, ਸੁੱਤੇ ਪਏ ਉੱਠ ਕੇ ਆ ਕੇ ਅੱਜ ਵੀਕਐਂਡ ਹੈ, ਸੋ ਪੱਗ ਨਹੀਂ ਬੰਨ੍ਹੀ। ਮਾਫੀ ਚਾਹੁੰਦਾ, ਅੱਗੇ ਵਾਸਤੇ ਪੱਗ ਬੰਨ੍ਹ ਕੇ ਵੀ ਆਵਾਂਗੇ, ਪਰ ਧੁੱਪ ਸੀਗੀ ਇਹਦੇ ਕਰਕੇ ਥੋੜ੍ਹੀ ਜਿਹੀ ਆਪਾਂ ਸਟਾਈਲ ਵੀ ਲੈ ਕੇ ਦੇਖ ਲਿਆ। ਹਾਂਜੀ, ਥੈਂਕ ਯੂ। ਮਿਲਦੇ ਫਿਰ ਕਦੇ ਫਿਰ ਨਵੀਂ ਗੱਲ ਦੇ ਨਾਲ, ਨਵੇਂ ਮਾਹੌਲ ਦੇ ਨਾਲ। ਜਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ। ਖਾਂਦੇ ਰਹੋ, ਇੰਜੋਏ ਕਰੋ ਜੀ ਟਮਾਟੇ।